रूखी त्वचा यानी अनहेल्दी त्वचा। दीजिए अपनी स्किन को हाइड्रेशन का पोषण विद रोजा बॉडी लोशंस, सॉफ्ट मखमली एहसास, रोजा लाइफ पास। नमस्कार, वॉइस ऑफ एशियंस के सारे दर्शकों का बहुत बहुत स्वागत है। आज फिर असी थोड़ियां खान पीन दियां गल्लां करदे आ ते साडे नाल दुनिया के बहुत तकड़े ते पॉपुलर ब्लॉगर बिक्रमजीत सिंह जी साडे स्टूडियोज आए ने। बहुत बहुत जी आया सत श्री अकाल जी। सत श्री अकाल जी सारे व्यूअर नू। मैं बिक्रमजीत सिंह, मेरा फूड ब्लॉग बाय द नेम ऑफ ईट विद बिक इंस्टाग्राम फेसबुक यूट्यूब ते तुसी वीडियोज पोस्ट चेक कर सकते हो जी। स्वाद स्वाद खाने कित्थों खाने है, किवें खाने है, तुहानू सारा कुछ पता लगेगा जी उत्थों। प्यारे दर्शको, पिछले दिन ही एक फंक्शन सी, एक प्रेस मीट सी इनायत दी, उत्थे बिक्रम जी दे नाल मुलाकात हुई ते मैं देखा कि बड़े सोहने जे, बड़े हैंडसम जे साडे पंजाब दे सिख जेंटलमैन, ते जदो पता लगे कि फूड ब्लॉगर ने ते खान पीन दे, ते आपां वी तुहानू पता शकीन पूरे हैं, ते मैं क्या एक बारी चैनल ते इन्हां नूं लिया के ते आपां इंटरव्यू कराईए ताकि थोड़े नाल रूबरू होण ते थोनू भी पता लगे कि वधिया वधिया ते स्वाद स्वाद खाने ओदी ब्लॉगिंग किदां हुंदी है ते किन्नी ब्लॉगर्स नूं मेहनत करनी पैंदी है। सो बिक्रम जी, किदां तुसीं ब्लॉगिंग स्टार्ट कीती? देखो सर, फूड का तो पैशन शुरू तो ही सीगा जी, भी खाना वधिया स्वाद का हमेशा पता रहिंदा सीगा जी। मदर नाल हमेशा यू नो रेसिपीज चेक करनी आ ते उहनां दा घर भी साडा माहौल जिहड़ा हर तरह का फूड बनाया जांदा है, तो उहदे नाल रिलेटेड कह लो भी बचपन तो ही शुरू तो ही भी एक माहौल ओदां दा सीगा, एक टेस्ट पैलेट डेवलप होया हुआ सीगा। उत्तों दोस्त यार ऐसे मिल गए जिहड़े थोड़ी जी शह देण वाले भी हाँ जी आपां तां करना है जी, ये क्या बात है, हर चीज की फोटो क्लिक करनी है ते पोस्ट करनी है। Soon it developed into ki apa blog likhan te vi aa gaye. It all this way it started it all. Kya baat hai ji. So aaj tak tusi kinne blogs total likhte the, sab to zyada vadhiya khana tuhanu kithe da mehsoos hoya? Blogs ta dekho ji, Instagram te zyada jande ne ji mere, utthe takriban 450 plus posts ne ji meriyan, vakre vakre restaurants, vakre vakre cities ton, kuch homemade recipes ne vi ji ohde ch, te sab to zyada swaad jehda khana ji oh sheher Amritsar da ji, क्योंकि वो धरती नाल जुड़िया खाना जी जी जी, ते पूरे प्रॉपर ओदे ऑथेंटिक जेड़े ने स्पाइसेस यूज हुंदे ओदे च, मतलब वो अगर फ्लेवर्स दी गल करिए ते उत्थो दे खाने दा बेस्ट है जी मेरे अकॉर्डिंगली। क्या बात है जी। सो तुसी कित्थों तो स्कूल ते कॉलेज दी स्टडी कीती ते अजकल तुसी ब्लॉगिंग दे नाल नाल की कर रहे हो? स्कूलिंग मेरी रही है जी सेक्रेड हार्ट सीनियर सेकेंडरी स्कूल जी। कॉलेज उस तो बाद आई परस्यूड विद माय इंजीनियरिंग from RIMT engineering college। kya baat hai, pursue MBA bhi chal rahi hai ji naal naal, kya baat hai, oh ta khair chalo ji, matlab pata lagya si tusi business bhi kar rahe ho naal? ha ji, mera ek full time jehda ji mera furnishing da business hai ji, interior decor da, si turnkey projects karde ha ji, wholesaling bhi hai te hun retailing bhi aaye ha ji। kya baat hai, oh full time ho rehnda ji naal naal, but food is passion ते इस चीज नूं भी नाल नाल परस्यू कीता जा रहा है। पर देखो तुसी इतनी यंग एज दे विच इतना कुछ कर रहे हो, तुसी फूड ब्लॉगर भी हो इतने ज्यादा पॉपुलर, ते नाल नाल तुसी बिजनेस भी कर रहे हो, स्टडीज भी कर रहे हो, तुसी इतना सारा कुछ मेंटेन किदां करदे हो? बस हो जांदा जी, करदे करांदे किसी चीज नूं एक साइड ते कर लिया, किसी वेले कुछ आ गया, बट ऑन दी होल इस टाइम कढ़ना पैंदा सर हर चीज वास्ते, मैनेज करना पैंदा उस वास्ते जी। चल रहा जी बस, महाराज दी दया। म्यूजिक दा शौक है जी, वेरी गुड, ते कुछ फ्रेंड्स भी ने जी जेड़े लिखदे भी ने गांदे भी ने, ते उस तरह नाल थोड़ा माहौल उस तरह दा बनया रहिंदा है, अपना लाइट करना अपने आप नूं, बिलकुल सही रहिंदा जी, क्योंकि खाना स्वाद होवे नाल वधिया संगीत होवे सोने ते सुहागे वाली गल हो जाती है। सो इस तो पहला बिक्रम जी आपां होर गल्लां करिए, आओ दर्शकां नूं कुछ थोड़ियां तस्वीरां कुछ दिखाइए थोड़ी सक्सेस स्टोरी दियां।
ਸੋ ਦਰਸ਼ਕੋ ਤੁਸੀਂ ਦੇਖਿਆ ਬਹੁਤ ਸੋਹਣੀਆਂ ਸੋਹਣੀਆਂ ਤਸਵੀਰਾਂ ਵਿਕਰਮਜੀਤ ਜੀ ਦੀਆਂ ਜਿਹੜੇ ਖੁਦ ਵੀ ਬਹੁਤ ਸੋਹਣੇ ਨੇ ਤੇ ਖਾਣਾ ਵੀ ਬਹੁਤ ਵਧੀਆ ਤੇ ਟੇਸਟੀ ਸਿਲੈਕਟ ਕਰਦੇ ਆ ਜਿੱਥੇ ਵੀ ਜਾਂਦੇ ਆ ਬਿਜ਼ਨਸਮੈਨ ਵੀ ਨੇ ਨਾਲ ਸਟੱਡੀਜ਼ ਵੀ ਕਰ ਰਹੇ ਆ ਤੇ ਬਹੁਤ ਅੱਛੇ ਫੂਡ ਬਲੌਗਰ ਵੀ ਨੇ ਤੁਸੀਂ ਵਿਕਰਮ ਜੀ ਆਊਟ ਆਫ ਲੁਧਿਆਣਾ ਕਿਹੜੇ ਕਿਹੜੀ ਸਟੇਟਸ ਜਾਂ ਕੰਟਰੀਜ਼ 'ਚ ਅਜੇ ਤੱਕ ਗਏ ਹੋ ਮੈਂ ਜੇ ਐਨ ਕੇ ਗਿਆ ਜੀ ਜੀ ਲੇਹ ਲਦਾਖ ਵਿਜਿਟ ਕੀਤਾ ਉੱਥੇ ਜੀ ਉੱਥੇ ਰਿਹਾ ਜੀ ਉੱਥੋਂ ਦਾ ਫੂਡ ਕਿੱਦਾਂ ਦਾ ਲੱਗਿਆ ਲੇਹ ਲਦਾਖ ਦਾ ਫੂਡ ਅੱਛਾ ਸੀ ਜੀ ਇੰਡੋ ਤਿਬਤਨ ਫੂਡ ਹੈ ਜੀ ਉੱਥੇ ਓਕੇ ਤੇ ਹਰ ਕਿਸੇ ਨੂੰ ਪਸੰਦ ਆਉਣ ਵਾਲਾ ਵੀ ਨਹੀਂ ਹੈ ਬਟ ਆਪਣਾ ਇੱਕ ਟੇਸਟ ਪੈਲੇਟ ਹੋਵੇ ਇੱਕ ਚਾਹ ਹੋਵੇ ਕਿ ਇਹ ਟੇਸਟ ਜ਼ਰੂਰ ਕਰਨਾ ਉਹ ਉਹਦੇ ਲਈ ਅੱਛਾ ਜੀ ਉਹ ਜੀ ਉਸ ਤੋਂ ਇਲਾਵਾ ਸਰ ਹਿਮਾਚਲ ਬਹੁਤ ਟਰੈਵਲ ਕੀਤਾ ਜੀ ਉਸ ਤੋਂ ਇਲਾਵਾ ਦਿੱਲੀ ਫ੍ਰੀਕੁਐਂਟਲੀ ਜਾਂਦੇ ਆ ਬਿਜ਼ਨਸ ਟੂਰ ਤੇ ਵੀ ਵੈਸੇ ਵੀ ਘੁੰਮਣ ਚੰਡੀਗੜ੍ਹ ਸੋ ਆਨ ਐਂਡ ਆਫ ਚੱਲਦਾ ਰਹਿੰਦਾ ਜੀ ਜੀ ਵੈਸੇ ਵਿਕਰਮ ਜੀ ਲੋਕਾਂ ਦਾ ਇਹ ਮੰਨਣਾ ਕਿ ਫੂਡ ਬਲੌਗਰ ਦਾ ਮਤਲਬ ਹੈ ਕਿ ਬੜੇ ਆਰਾਮ ਦੇ ਨਾਲ ਜਿਸ ਮਰਜ਼ੀ ਰੈਸਟੋਰੈਂਟ 'ਚ ਐਂਟਰ ਕਰ ਜਾਓ ਅਤੇ ਫ੍ਰੀ ਦੇ ਵਿੱਚ ਖਾਣਾ ਖਾ ਕੇ ਆ ਜਾਓ ਪਰ ਮੈਂ ਜਦੋਂ ਸਟੱਡੀ ਕੀਤਾ ਫੂਡ ਬਲੌਗਰਸ ਨੂੰ ਰੀਸੈਂਟਲੀ ਜਿੱਦਾਂ ਯਮੀ ਜੈਨ ਦੀ ਵੀ ਇੰਟਰਵਿਊ ਕੀਤੀ ਸੀ ਤਾਂ ਪਤਾ ਲੱਗਿਆ ਕਿ ਫੂਡ ਬਲੌਗਰਸ ਨੂੰ ਪਹਿਲਾਂ ਬਹੁਤ ਸਾਰੇ ਰੈਸਟੋਰੈਂਟਸ ਦੇ ਵਿੱਚ ਜਾ ਕੇ ਖਾ ਕੇ ਉੱਥੋਂ ਦੇ ਬਲੌਗਸ ਲਿਖਣੇ ਹੁੰਦੇ ਆ ਅਤੇ ਉਹਦੇ 'ਤੇ ਲੱਖਾਂ ਰੁਪਏ ਸਪੈਂਡ ਹੋ ਜਾਂਦੇ ਆ ਸੋ ਬੜਾ ਮਹਿੰਗਾ ਸ਼ੌਂਕ ਹੈ ਇਹ ਅਤੇ ਇਹ ਜਦੋਂ ਸ਼ੌਂਕ ਤੁਸੀਂ ਸਟਾਰਟ ਕੀਤਾ ਤਾਂ ਕੀ ਕਰਦੇ ਆ ਮਤਲਬ ਕੋਈ ਅਪੋਜ਼ ਨਹੀਂ ਹੋਇਆ ਵੀ ਕਿਹੜੇ ਕਿਸ ਕੰਮ 'ਚ ਲੱਗ ਗਏ ਕਿਉਂਕਿ ਜਦੋਂ ਇੱਕ ਨਵੀਂ ਚੀਜ਼ ਆਉਂਦੀ ਹੈ ਨਾ ਮਾਰਕੀਟ ਦੇ ਵਿੱਚ ਅਤੇ ਪੇਰੈਂਟਸ ਨੂੰ ਵੀ ਨਾਲਦਿਆਂ ਨੂੰ ਵੀ ਇਹ ਲੱਗਦਾ ਕਿ ਇਹ ਪਤਾ ਨਹੀਂ ਐਵੇਂ ਪਕਾਈ ਨਾ ਹੋਵੇ ਵੀ ਇਹਦੇ 'ਤੇ ਟਾਈਮ ਵੇਸਟ ਨਾ ਹੋਵੇ ਅਤੇ ਜਦੋਂ ਉਹਦਾ ਬੱਚਾ ਸੈਲੀਬ੍ਰਿਟੀ ਬਣ ਜਾਂਦਾ ਫਿਰ ਉਹਨਾਂ ਨੂੰ ਬੜਾ ਨਾਜ਼ ਹੁੰਦਾ ਲੋਕਾਂ ਨੂੰ ਦੱਸਦੇ ਆ ਹਾਂਜੀ ਸਾਡਾ ਮੁੰਡਾ ਫੂਡ ਬਲੌਗਰ ਹੈ ਜੀ ਪੂਰੇ ਵਰਲਡ ਦੇ ਵਿੱਚੋਂ ਲੋਕ ਦੇਖਦੇ ਆ ਤਾਰੀਫ ਵੀ ਹੁੰਦੀ ਹੈ ਪਰ ਸ਼ੁਰੂ ਸ਼ੁਰੂ ਦੇ ਵਿੱਚ ਤੁਹਾਨੂੰ ਕੀ ਕੋਈ ਕ੍ਰਿਟਿਸਿਜ਼ਮ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ ਨਹੀਂ ਸਰ ਮੇਰੀ ਫੈਮਿਲੀ ਦੀ ਸ਼ੁਰੂ ਤੋਂ ਬਹੁਤ ਸਪੋਰਟ ਰਹੀ ਹੈ ਜੀ ਅਤੇ ਵੀ ਫੂਡ ਨੂੰ ਲੈ ਕੇ ਵੀ ਅਦਰਵਾਈਜ਼ ਵੀ ਮੈਨੂੰ ਕਿਸੇ ਚੀਜ਼ 'ਤੇ ਰੋਕਿਆ ਨਹੀਂ ਜਾਂਦਾ ਜੀ ਵੀ ਪਤਾ ਵੀ ਜੇ ਆਪਣਾ ਇੱਕ ਕੰਮ ਕਰ ਰਿਹਾ ਤਾਂ ਉਹਨੂੰ ਕੰਪਲੀਟ ਕਰਕੇ ਦੂਸਰੇ ਵੱਲ ਜਾਏਗਾ ਵੀ ਨਹੀਂ ਹੈ ਚਲੋ ਇੱਕ ਆਪਣੀ ਵੀ ਉਹ ਹੈਬਿਟ ਵੀ ਹੈ ਅਤੇ ਸੈਕਿੰਡਲੀ ਹਾਂਜੀ ਸ਼ੌਂਕ ਮਹਿੰਗਾ ਵੀ ਹੈ ਅਤੇ ਟਾਈਮ ਵੀ ਬਹੁਤ ਲੈਂਦਾ ਜੀ ਡੈਫੀਨੇਟਲੀ ਤੇ ਇਹ ਵੀ ਮਿਸਕਨਸੈਪਸ਼ਨ ਅਸੀਂ ਹੁਣ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਬਲੌਗਿੰਗ ਡਜ਼ ਨਾਟ ਓਨਲੀ ਮੀਨ ਫ੍ਰੀ ਫੂਡ ਕਿ ਉਹ ਨਾ ਹੀ ਉਸ ਨੀਸ਼ 'ਚ ਅਸੀਂ ਜਾਂਦੇ ਹਾਂ ਵੀ ਕਿਸੇ ਨੂੰ ਆਪਣੇ ਆਪ ਨੂੰ ਬਲੌਗਰ ਇੰਟਰੋਡਿਊਸ ਕਰਕੇ ਫ੍ਰੀ ਫੂਡ ਖਾਈਏ ਆਪਣਾ ਲਿਖਦੇ ਹਾਂ ਆਪਣਾ ਖਾਂਦੇ ਹਾਂ ਕੱਲ੍ਹ ਨੂੰ ਕੋਈ ਉਸ ਚੀਜ਼ ਦੀ ਕੋਈ ਪ੍ਰਮੋਸ਼ਨ ਕਰਵਾਉਣਾ ਚਾਹੁੰਦਾ ਹੈ ਆਪਣੀ ਚੀਜ਼ ਨੂੰ ਫੀਚਰ ਕਰਵਾਉਣਾ ਚਾਹੁੰਦਾ ਉਹ ਡੈਫੀਨੇਟਲੀ ਸਾਨੂੰ ਰੀਚ ਆਊਟ ਕਰ ਸਕਦਾ ਜੀ ਬਟ ਉਹ ਜਿਹੜਾ ਫ੍ਰੀ ਫੂਡ ਦਾ ਕੋਨਸੈਪਟ ਹੈ ਉਹ ਜਿੰਨੀ ਛੇਤੀ ਆਇਆ ਜੀ ਉਨੀ ਛੇਤੀ ਚਲੇ ਜਾਏਗਾ ਉਹ ਜੋ ਬੱਚਿਆਂ ਦੇ ਵਿੱਚ ਇੱਕ ਲਹਿਰ ਦੌੜਦੀ ਹੈ ਨਾ ਜੀ ਵੀ ਨਵੀਂ ਚੀਜ਼ ਆਈ ਹੈ ਲੈਟਸ ਗੈਦਰ ਇਟ ਕੈਪਚਰ ਇਟ ਤੋ ਉਹ ਆਈ ਡੋਂਟ ਥਿੰਕ ਉਹ ਜ਼ਿਆਦਾ ਦੇਰ ਰਹਿਣ ਵਾਲੀ ਹੈ ਸਰ ਕਿਉਂਕਿ ਸਿਰਫ ਇੱਕ ਫ੍ਰੀ ਫੂਡ ਖਾਣਾ ਨਹੀਂ ਹੈ ਜੀ ਤੁਹਾਨੂੰ ਅਗਰ ਫੂਡ ਦੀ ਨੌਲੇਜ ਨਹੀਂ ਹੈ ਫੂਡ ਬਾਰੇ ਤੁਸੀਂ ਲਿਖ ਨਹੀਂ ਸਕਦੇ ਬਲੌਗਿੰਗ ਦਾ ਇੱਕ ਸਭ ਤੋਂ ਵੱਡਾ ਮੇਨ ਇੱਕ ਕੋਨਸੈਪਟ ਹੈ ਇੱਕ ਜਿਹੜੀ ਸਭ ਤੋਂ ਵੱਡੀ ਉਹਦੇ ਪਿੱਛੇ ਉਹਦੇ ਇੱਕ ਕਹਿ ਲਓ ਵੀ ਸਪਾਈਨ ਹੈ ਜਿਵੇਂ ਆਪਣੇ ਬੋਡੀ ਦੀ ਸਪਾਈਨ ਹੁੰਦੀ ਬਲੌਗਿੰਗ ਦੀ ਸਭ ਤੋਂ ਵੱਡੀ ਸਪਾਈਨ ਹੈ ਕਿ ਜੋ ਤੁਸੀਂ ਲਿਖਿਆ ਅਗਰ ਉਹ ਲਿਖਦੇ ਸਾਰ ਕਿਸੇ ਦੇ ਮੂੰਹ 'ਚ ਪਾਣੀ ਆ ਜਾਵੇ ਫੋਟੋ ਦੇਖੇ ਬਣਾਇਆ ਉਹ ਹੁੰਦੀ ਹੈ ਜੀ ਐਕਚੁਅਲ ਬਲੌਗਿੰਗ ਅਗਰ ਤੁਸੀਂ ਉਹ ਕਰ ਸਕਦੇ ਹੋ ਆਈ ਡੋਂਟ ਥਿੰਕ ਉਹ ਫ੍ਰੀ ਫੂਡ ਵਾਲਾ ਕੋਨਸੈਪਟ ਬਹੁਤ ਹੀ ਦੇਰ ਚੱਲਣ ਵਾਲਾ ਉਹ ਕੋਨਸੈਪਸ਼ਨ ਵੀ ਜਿਹੜੀ ਹੈ ਉਹ ਛੇਤੀ ਦੂਰ ਹੋ ਜਾਏਗੀ ਜੀ ਤੁਸੀਂ ਜਿੱਦਾਂ 500 ਪਲੱਸ ਜਿਹੜੀਆਂ ਪੋਸਟ ਆਪਣੀਆਂ ਪਾਈਆਂ ਬਲੌਗਸ ਤੁਸੀਂ ਲਿਖੇ ਜੀ ਤੁਹਾਨੂੰ ਸਭ ਤੋਂ ਜ਼ਿਆਦਾ ਟੇਸਟੀ ਖਾਣਾ ਕਿੱਥੇ ਦਾ ਲੱਗਿਆ ਲੋਕਲੀ ਗੱਲ ਕਰਾਂ ਜਾਂ ਜਿੱਥੇ ਵੀ ਨਹੀਂ ਲੋਕਲੀ ਦੱਸ ਦਿਓ ਚਾਹ ਕਿਤੇ ਵੀ ਲੋਕਲੀ ਸਾਨੂੰ ਚਾਹ ਬਹੁਤ ਪਸੰਦ ਹੈ ਜੀ ਤੇ ਅਸੀਂ ਟੀ ਹਟ ਦੀ ਚਾਹ ਜ਼ਿਆਦਾ ਪੀਂਦੇ ਹਾਂ ਜੀ ਉਹਦੇ ਜਾ ਕੇ ਤੇ ਅਦਰਵਾਈਜ਼ ਬਹੁਤ ਜਗ੍ਹਾ ਨੇ ਜੀ ਕਿਸੇ ਦਾ ਪੀਜ਼ਾ ਸਵਾਦ ਹੈ ਕਿਸੇ ਦਾ ਪਾਸਤਾ ਸਵਾਦ ਹੈ ਕਿਤੇ ਬਟਰ ਚਿਕਨ ਸਵਾਦ ਹੈ ਪੰਜਾਬੀਆਂ ਦੀ ਤਾਂ ਸ਼ਾਨ ਹੈ ਬਟਰ ਚਿਕਨ ਹਾਂਜੀ ਤੇ ਉਹ ਔਨ ਐਂਡ ਆਫ ਚੱਲਦਾ ਰਹਿੰਦਾ ਜੀ ਖਾਣੇ ਸਾਰੇ ਵਧੀਆ ਬਣਾਉਂਦੇ ਨੇ ਜੀ ਆਪਣਾ ਟੇਸਟ ਹੋਣਾ ਚਾਹੀਦਾ ਮੂਡ ਹੋਣਾ ਚਾਹੀਦਾ ਸਭ ਤੋਂ ਪਹਿਲਾਂ ਜੀ ਖਾਣਾ ਖਾਣ ਵੇਲੇ ਮੂਡ ਖਰਾਬ ਹੈ ਤਾਂ ਚੰਗੇ ਤੋਂ ਚੰਗਾ ਫੂਡ ਵੀ ਮੈਨੂੰ ਟੇਸਟੀ ਨਹੀਂ ਲੱਗੇਗਾ ਸਰ ਸੋ ਤੁਸੀਂ ਇਹ ਵੀ ਮੰਨਦੇ ਹੋ ਕਿ ਖਾਣੇ ਦੇ ਨਾਲ ਨਾਲ ਉੱਥੇ ਦਾ ਮਿਊਜ਼ਿਕ ਉੱਥੇ ਦਾ ਐਟਮੋਸਫੀਅਰ ਉੱਥੇ ਦਾ ਇੰਟੀਰੀਅਰ ਇਹ ਵੀ ਮੈਟਰ ਕਰਦਾ ਬਿਲਕੁਲ ਸਰ ਐਂਬੀਅੰਸ ਬਹੁਤ ਮੈਟਰ ਕਰਦੀ ਹੈ ਜੀ ਸਟਾਫ ਕਰਟੀਅਸ ਹੋਣਾ ਚਾਹੀਦਾ ਜੀ ਅਗਰ ਤੁਹਾਨੂੰ ਕੋਈ ਗ੍ਰੀਟ ਕਰਕੇ ਅੰਦਰ ਤੁਹਾਨੂੰ ਇਨਵਾਈਟ ਕਰ ਰਿਹਾ ਜਾਂ ਤੁਸੀਂ ਕਹਿ ਲਓ ਵੀ ਤੁਹਾਨੂੰ ਕੋਈ ਪ੍ਰੋਪਰਲੀ ਉੱਥੇ ਮਿਊਜ਼ਿਕ ਪਲੇ ਹੋ ਰਿਹਾ ਸਾਫ਼ ਸਫਾਈ ਹੈ ਹਾਈਜੀਨਿਕ ਕੰਡੀਸ਼ਨਸ ਨੇ ਐਂਬੀਅੰਸ ਸੋਹਣਾ ਦੇਖਣ ਨੂੰ ਜਗ੍ਹਾ ਫਸਟ ਇੰਪਰੈਸ਼ਨ ਇਜ਼ ਦਾ ਲਾਸਟ ਇੰਪਰੈਸ਼ਨ ਜੀ ਉਸ ਕੇਸ 'ਚ ਅਤੇ ਉੱਥੇ ਡੈਫੀਨੇਟਲੀ ਉਹ ਅਗਰ ਉਹ ਫੂਡ ਸਵਾਦ ਤੁਹਾਨੂੰ ਇਵੈਂਚੁਅਲੀ ਲੱਗੇਗਾ ਪਰ ਪ੍ਰੋਬੇਬਲੀ ਉਹ ਸਵਾਦ ਹੋਣਾ ਵੀ ਚਾਹੀਦਾ ਇਕੱਲੀ ਐਂਬੀਅੰਸ ਵੀ ਕੁਛ ਨਹੀਂ ਕਰਦੀ ਜੀ ਇਕੱਲਾ ਮਿਊਜ਼ਿਕ ਵੀ ਨਹੀਂ ਕੁਛ ਪਲੇ ਕਰਦਾ ਇੱਕ ਓਵਰਆਲ ਇੱਕ ਜਿਹੜਾ ਨਾ ਉਹ ਵਨ ਮੈਨ ਸ਼ੋਅ ਨਹੀਂ ਹੈ ਇਹ ਹਰ ਚੀਜ਼ ਦਾ ਇੱਕ ਕੋਲੈਬੋਰੇਸ਼ਨ ਕਰਕੇ ਜਿਹੜੀ ਚੀਜ਼ ਬਣਦੀ ਹੈ ਵੀ ਹਰ ਇੱਕ ਜਿਹੜਾ ਐਲੀਮੈਂਟ ਉਹ ਪ੍ਰੋਪਰ ਸਪੇਸ ਹੋਵੇ ਪ੍ਰੋਪਰ ਪਲੇਸ ਹੋਵੇ ਫਿਰ ਉਹ ਮਜ਼ਾ ਆਉਂਦਾ ਜੀ ਇੱਕ ਪ੍ਰੋਪਰ ਜਰਨੀ ਦਾ ਸੋ ਬਹੁਤ ਵਧੀਆ ਲੱਗਿਆ ਜੀ ਵਿਕਰਮ ਜੀ ਜਿੰਨੇ ਵੀ ਯੰਗਸਟਰਸ ਨੇ ਉਹਨਾਂ ਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ ਬਸ ਮੈਂ ਇਹੀ ਕਹਿਣਾ ਚਾਹੂੰਗਾ ਜੀ ਵੀ ਹੈਲਦੀ ਵੀ ਖਾਓ ਮੇਰੇ ਵਾਂਗੂ ਸਿਰਫ ਬਾਹਰਲਾ ਨਾ ਖਾਓ ਅਤੇ ਉਸ ਤੋਂ ਇਲਾਵਾ ਵਧੀਆ ਖਾਓ ਅੱਛੇ ਕੰਡੀਸ਼ਨਸ 'ਚ ਖਾਓ ਹਾਈਜੀਨ ਨੂੰ ਮੈਟਰ ਰੱਖੋ
ਤੇ ਬਾਕੀ ਖਾਂਦੇ ਪੀਂਦੇ ਰਹੋ ਜੀ, ਖਾਓ ਪੀਓ, ਐਸ਼ ਕਰੋ। ਕੀ ਬਾਤ ਹੈ। ਸੋ ਦਰਸ਼ਕੋ, ਤੁਸੀਂ ਬਿਕਰਮਜੀਤ ਜੀ ਦੇ ਬਲੌਗਸ ਜ਼ਰੂਰ ਦੇਖਣੇ ਹੈ, ਇੰਸਟਾ ਦੇ ਉੱਤੇ ਵੀ, ਫੇਸਬੁੱਕ ਦੇ ਉੱਤੇ ਵੀ, ਤੇ ਜਿਸ ਜਿਸ ਸੋਸ਼ਲ ਨੈਟਵਰਕ ਤੇ ਨੇ, ਇੱਕ ਵਾਰੀ ਦੁਬਾਰਾ ਤੁਸੀਂ ਦੱਸ ਦਿਓ ਪਲੀਜ਼। ਹਾਂਜੀ, ਸੋਸ਼ਲ ਨੈਟਵਰਕ ਹੈ ਜੀ ਸਾਡਾ ਸੋਸ਼ਲ ਮੀਡੀਆ ਦੇ ਉੱਪਰ, ਈਟ ਵਿਦ ਬਿਕ, ਬਿਕਰਮਜੀਤ ਸਿੰਘ ਦਾ ਇਨੀਸ਼ੀਅਲ ਬਿਕ, ਈਟ ਵਿਦ ਬਿਕ। ਸੋ ਹੈਪੀ ਈਟਿੰਗ, ਕੀਪ ਈਟਿੰਗ ਵਿਦ ਬਿਕ, ਥੈਂਕ ਯੂ। ਸੋ ਤੁਸੀਂ ਬਹੁਤ ਕੀਮਤੀ ਟਾਈਮ ਦਿੱਤਾ ਜੀ, ਬਹੁਤ ਬਹੁਤ ਥੈਂਕ ਯੂ, ਪਲੇਜ਼ਰ ਪਲੇਜ਼ਰ। ਸੋ ਦਰਸ਼ਕੋ, ਜਿੱਦਾਂ ਸਾਡੀ ਰਵਾਇਤ ਹੁੰਦੀ ਹੈ ਕਿ ਸਾਡੇ ਕੋਲ ਆਉਣ ਵਾਲੇ ਹਰ ਮਹਿਮਾਨ ਨੂੰ ਇੱਕ ਨਵਗ੍ਰਹਿ ਦਿਵਿਆ ਵਨਸਪਤੀ ਦਲ ਪੇਂਟ ਕੀਤਾ ਜਾਂਦਾ ਹੈ, ਤਾਂ ਕਿ ਦੁਨੀਆ ਦਾ ਜਿਹੜਾ 10ਵਾਂ ਪਲੈਨਟ ਹੈਗਾ, ਯਾਨੀ ਕਿ ਧਰਤੀ ਮਾਂ, ਉਹਨੂੰ ਸੰਵਾਰਿਆ ਜਾ ਸਕੇ, ਉਹਨੂੰ ਸ਼ਿੰਗਾਰਿਆ ਜਾ ਸਕੇ, ਅਤੇ ਇਹੀ ਸੰਦੇਸ਼ ਅੱਗੇ ਅੱਗੇ ਚੱਲਦਾ ਰਹੇ। ਇਸ ਲਈ ਅਸੀਂ ਅੱਜ ਫੂਡ ਬਲੌਗਰ ਜਿਹੜੇ ਪੂਰੇ ਵਰਲਡ ਦੇ ਵਿੱਚ ਫੇਮਸ ਨੇ, ਬਿਕਰਮਜੀਤ ਜੀ, ਉਹਨਾਂ ਨੂੰ ਵੀ ਇੱਕ ਪੌਦਾ ਪੇਂਟ ਕਰਕੇ ਆਨਰ ਕਰਨਾ ਚਾਹੁੰਦੇ। ਥੈਂਕ ਯੂ ਸੋ ਮਚ ਸਰ, ਇਟ ਇਜ਼ ਐਨ ਆਨਰ, ਇਟ ਇਜ਼ ਅ ਪਲੇਜ਼ਰ ਬੀਇੰਗ ਹੇਅਰ। ਬਹੁਤ ਇੱਕ ਥੋਟਫੁਲ ਪ੍ਰੋਸੈਸ ਹੈ ਜੀ ਤੁਹਾਡਾ, ਪਲਾਂਟੇਸ਼ਨ ਔਰ ਗ੍ਰੀਨ ਅਰਥ ਦੇ ਰਿਗਾਰਡਿੰਗ। ਥੈਂਕ ਯੂ, ਰੀਅਲੀ ਨਾਈਸ ਸਰ, ਥੈਂਕ ਯੂ, ਥੈਂਕ ਯੂ ਜੀ। ਸੋ ਪਿਆਰੇ ਦਰਸ਼ਕੋ, ਹੁਣ ਵਾਰੀ ਤੁਹਾਡੀ ਹੈ, ਸਾਨੂੰ ਤੁਸੀਂ ਦੱਸਣਾ ਕਿ ਤੁਹਾਨੂੰ ਇਹ ਅੱਜ ਦੀ ਸਪੈਸ਼ਲ ਇੰਟਰਵਿਊ ਕਿੱਦਾਂ ਲੱਗੀ। ਅੱਛੀ ਲੱਗੀ ਤਾਂ ਦੋਸਤਾਂ ਦੇ ਨਾਲ ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਕਿ ਉਹ ਵੀ ਬਿਕਰਮਜੀਤ ਜੀ ਦੇ ਬਹੁਤ ਵਧੀਆ ਵਧੀਆ ਫੂਡ ਬਲੌਗਸ ਦੇਖਣ, ਅਤੇ ਦੇਖਣ ਤੋਂ ਬਾਅਦ ਜਿਹੜਾ ਹੈ ਅੱਛੀ ਅੱਛੀ ਜਗ੍ਹਾ 'ਤੇ ਜਾ ਕੇ ਸਵਾਦ ਸਵਾਦ ਖਾਣਿਆਂ ਦਾ ਸਵਾਦ ਲੈ ਸਕਣ। ਸੋ ਜੇ ਹਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਨਾ ਭੁੱਲਿਓ, ਅਤੇ ਜ਼ਰੂਰ ਕਰਿਓ। ਬਹੁਤ ਜਲਦੀ ਮਿਲਦੇ ਹਾਂ ਇੱਕ ਹੋਰ ਇੰਟਰਵਿਊ ਦੇ ਨਾਲ, ਅਤੇ ਤਦ ਤੱਕ ਲਈ ਨਮਸਕਾਰ। ਰੁਕੀ ਤਵਚਾ ਯਾਨੀ ਅਨਹੈਲਦੀ ਤਵਚਾ, ਦੀਜੀਏ ਆਪਣੀ ਸਕਿਨ ਕੋ ਹਾਈਡਰੇਸ਼ਨ ਕਾ ਪੋਸ਼ਨ ਵਿਦ ਰੋਜ਼ਾ ਬੋਡੀ ਲੋਸ਼ਨਸ, ਸੌਫਟ ਮਖਮਲੀ ਅਹਿਸਾਸ, ਰੋਜ਼ਾ ਲਾਈ ਪਾਸ।